जाने इकट्ठे हो जाएं पहले। हाय हेलो किद्दा सिस्टर। हाय सो मैनू मेरे एक दो फ्रेंड्स दा नोन जिन्ने भी है उन्हों का कॉल आया कि लोगों को मैटर नहीं क्लीयर हो रहा कि मैटर आ जो मैं सीरियसली डन आ ये जो भी कुछ हो रहा है। सो मैटर ये है कि कल मैं गुस्से च बोली, मैं सुत्ती पई सी ते उठ के मैं देख रही हाँ कि मेरे फैंस मैनू टैग कर रहे हैं कि जट बी लाइक वाले दा तुसी लाइव देखो। मैं हर कोई परसन जिहड़ा आ उहदी आदतां तों ऑडियंस वक मतलब जानदी आ कि तुसी स्नैपचैटा नहीं पा रहे, मैं स्नैपचैट्स नहीं पाउंदी हा हा ही करके। सो मैं ज़्यादातर स्टोरीज जो मैं कुछ पाउनी भी हाँ मैं लिख के पाउनी हूँ। दैट मीन्स मैं अपनी प्राइवेट लाइफ जिहड़ी आ वो मैं डिस्कलोज नहीं करना पसंद करती। प्राइवेट एंड जिहड़ी प्रोफेशनल लाइफ आ वो मैं डिफरेंट रखदी हाँ। बट मेरा गाना गल इत्थों शुरू हुई कि जी मैनू मैसेज आ रहे ने कि सो कॉल्ड शहनाज गिल वो थोड़े बारे बहुत पुट्ठा पुट्ठा बोल रहे हैं। मैं स्नैपचैट्स देखियाँ, आई से ओके ठीक आ कि फाइन ठीक आ। फिर देख रही हाँ कि वो मेरे बारे इदा बोल रहे ने कि आई डोंट लाइक इट, इट्स अ फ्लॉप, आई लाइक इट, ओ माई गॉड आई डोंट लाइक इट। ओके फाइन थोनों नहीं पसंद ठीक आ। एक ओपीनियन देन का एक वे होंगे, तो सीधा कहो हिमांशी अगर तुसी ये प्रोजेक्ट किया ये उन्ना वधिया नहीं सीगा या फ्लॉप सीगा या नहीं वधिया सीगा, एक वे होंदा है। फिर तुसी बोलो कि वो अपने आप नू सुपरस्टार समझदी आ, वो पाउटन पाउटन मीन्स पाउट करने वाली पाउटन पाउडर लाउंदी आ। बोलन दा वे तुसी देखो जाहिल ठीक है, बोलन दा वे मैं वो भी इग्नोर किया। फिर जी मेरे जड़े एक्स एक्स कह लो कि एक्स टीम मैंबर एडी जस एडी ठीक है जी, ओहो मेरे बारे बकवास कर रहे ने होरां कोले, मैनू 2 साल तो पता चल रहे थे। ठीक है मैं एक आर्टिस्ट हाँ, बैक बाइटिंग बिचिंग हर कोई करता, मैनू फर्क नहीं पैंदा, मैनू फर्क नहीं पैंदा। 2 महीने पहले मेरे मेकअप आर्टिस्ट नू इन्ना ने कॉल किया ये बोलन वास्ते, स्टिल आई हैव अ रिकॉर्डिंग कि मैनू हिमांशी तो जैलस फील होंदा। मैं कोल बैठी सी, मैं क्या ओके फाइन ठीक आ। फिर उस तो बाद मैनू नवंबर लास्ट वीक मैडम दा मैसेज आ रहा है शहनाज मैम दा कि आई नीड टू टॉक शहनाज दिस साइड। मैं सीधा ही ब्लॉक मारिया, दैट्स इट, क्योंकि मैं इंटरेस्टेड ही नहीं हैगी। कोई मेरे बारे कुछ मर्जी बोले मैनू नहीं फर्क पैंदा, मैनू सच्ची फर्क नहीं पैंदा। बट उस तो बाद जी स्नैपचैटां दा सिलसिला वधदा रहा, मेरे बारे बोलते रहे, जेंडर प्रायोरिटीज़ दे उत्ते कमेंट होए, मेरी आउटर अपेयरेंस ते कमेंट होए। कोई आम बंदा बोल रहा होंदा मैनू फर्क ना पैंदा, बट एक आर्टिस्ट यही जे मैं बोलिया होंदा ना लोगों ने मैनू पता की कहना सी, ओ तू आप बहुत सोहनी आ इदा या उदा या, तुसी किसे बारे बोल रहे हो एक आर्टिस्ट होके। होर भी कुड़ियां हैगियां ने इंडस्ट्री दे विच लाइक जैसमिन आ, अगर जैसमिन बारे कोई कुछ बोलता मैं उन्हूं प्रोटेक्ट करने लिए मूहरे खड़ांगी और मैं खड़ती भी हाँ जिते मेरी कोशिश होंगी आ। निम्रत है होर है इन्नी डीसेंट कुड़ियां ने, बट मैं जैलस फील करूंगी या मेरा कोई मुकाबला होगा मेरा उन्हां नाल होगा? हु आर यू जिहड़ी स्नैपचैटा पा रही, चलो मैं इग्नोर किया। फिर उस तो बाद जी ये पा रहे ने पोस्टां कि सच तां सच हुंदा है, सच कौड़ा लगदा है, डिसलाइक लाइक हरेक दा ओपीनियन दा। फाइन ठीक आ, डिसलाइक लाइक हरेक दा ओपीनियन हुंदा है, तुहानूं नहीं पसंद, मैनूं तेरी शक्ल नहीं पसंद, मैं की करां दसो फिर।
ਮੈਨੂੰ ਮੈਨੂੰ ਤੁਹਾਡੇ ਬੋਲਣ ਦਾ ਵੇ ਨਹੀਂ ਪਸੰਦ। ਮੈਨੂੰ ਜਿੱਦਾਂ ਤੁਸੀਂ ਸਨੈਪਚੈਟਾਂ ਪਾ ਕੇ, ਜਿੱਦਾਂ ਤੁਸੀਂ ਹੋਰਾਂ ਕੁੜੀਆਂ ਦਾ ਵੀ ਨਾਮ ਬਦਨਾਮ ਕਰ ਰਹੇ ਹੋ, ਸਾਰੇ ਮਾਡਲਸ ਨੂੰ ਇੱਕੋ ਹੀ ਆਖਣਾ। ਮੈਂ ਇੱਕ ਕੋਸ਼ਿਸ਼ ਕਰ ਰਹੀ ਹਾਂ ਕਿ ਰਿਸਪੈਕਟ ਰਿਸਪੈਕਟ ਰਿਸਪੈਕਟ, ਬਟ ਤੁਸੀਂ ਸਾਰਿਆਂ ਨੂੰ ਇੱਕੋ ਤੱਕੜੀ 'ਚ ਵੀ ਲੋਕ ਬਾਹਰ ਤੁਹਾਨੂੰ ਜੱਜ ਕਰਨ। ਹੋਰ ਮਾਂ ਪਿਓ ਆਪਣੀ ਕੁੜੀਆਂ ਨੂੰ ਇਸ ਲਾਈਨ 'ਚ ਆਉਣ ਤੋਂ ਰੋਕਣ ਵੀ, ਆਹ ਦੇਖ ਲਓ ਆਹ ਨੇ ਹਾਲ ਇਹਨਾਂ ਦੇ। ਸਭ ਨੂੰ ਇਹ ਤੁਸੀਂ ਇੱਕ ਤਰ੍ਹਾਂ ਨਾਲ ਐਗਜ਼ਾਮਪਲ ਸੈੱਟ ਕਰ ਰਹੇ ਹੋ ਵੀ ਇੱਥੇ ਸਿਰਫ ਗਵਾਰ ਔਰ ਅਨਪੜ੍ਹ ਅਨਪੜ੍ਹ ਲੋਕ ਹੀ ਆਉਂਦੇ ਨੇ। ਫਿਰ ਉਸ ਤੋਂ ਬਾਅਦ ਜੀ ਨਹੀਂ ਕੰਮ ਉਹ ਹੁੰਦਾ, ਠੀਕ ਆ ਮੈਂ ਅਪਸੈਟ ਸੀਗੀ, ਮੈਂ ਆਪਣੀ ਫੈਮਿਲੀ ਨਾਲ ਹਰ ਚੀਜ਼ ਡਿਸਕਸ ਕਰਦੀ ਕਿ ਮੈਂ ਇਹਦਾ ਕੀ ਵਿਗਾੜਿਆ ਵੀ ਜਿਹੜਾ ਇਹ ਮੇਰੇ ਪਿੱਛੇ ਹੱਥ ਧੋ ਕੇ ਪੈ ਗਈ ਆ, ਮੈਂ ਇਹਦਾ ਕੀ ਵਿਗਾੜਿਆ, ਕੀ ਵਿਗਾੜਿਆ ਮੈਂ ਇਹਦਾ, ਦੱਸੋ। ਮਿਹਨਤ ਕਰੋ ਤੁਸੀਂ, ਮੈਂ ਕਰ ਰਹੀ ਹਾਂ, ਮੈਂ ਕਿਸੇ ਤੋਂ ਖੋ ਤਾਂ ਨਹੀਂ ਰਹੀ। ਮੈਂ ਆਪਣਾ ਸਿੱਧਾ ਇੰਡਸਟਰੀ 'ਚ ਸਾਰੇ ਮੈਨੂੰ ਜਾਣਦੇ ਨੇ, ਮੈਂ ਆਪਣਾ ਕੰਮ ਕਰਨ ਤੋਂ ਬਾਅਦ ਮੈਂ ਆਪਣਾ ਆਪਣੀ ਪਰਸਨਲ ਲਾਈਫ 'ਚ ਆ ਜਾਂਦੀ, ਕਿਸੇ ਨਾਲ ਕੋਈ ਲਿੰਕ ਨਹੀਂ, ਕੋਈ ਫਰੈਂਡਸ਼ਿਪ ਨਹੀਂ, ਕੋਈ ਕੁਛ ਨਹੀਂ, ਮੈਂ ਸਿੱਧਾ ਆਪਣਾ ਕੰਮ ਕਰਦੀ ਹਾਂ, ਦੈਟਸ ਇਟ। ਔਰ ਜਿੱਥੇ ਮੈਨੂੰ ਸਾਰੇ ਮਿਲਦੇ ਨੇ ਮੈਂ ਉਹਨਾਂ ਦੀ ਰਿਸਪੈਕਟ ਕਰਦੀ, ਉਹ ਮੇਰੀ ਰਿਸਪੈਕਟ ਕਰਦੇ ਨੇ। ਬਹੁਤ ਬਹੁਤ ਆਰਟਿਸਟ ਹੁੰਦੇ ਨੇ ਅੰਦਰੋਂ ਅੰਦਰ ਹੀ, ਬਹੁਤ ਚੀਜ਼ਾਂ ਹੁੰਦੀਆਂ, ਬਟ ਆਪਾਂ ਬੱਚੇ ਥੋੜ੍ਹੀ ਆ ਵੀ ਜਿਹੜਾ ਇਹੋ ਜਿਹੀਆਂ ਚੀਜ਼ਾਂ ਕਰਾਂਗੇ ਵੀ ਓ ਮਾਈ ਗੋਡ ਆਈ ਲਾਈਕ ਇਟ। ਤੁਹਾਨੂੰ ਤੁਹਾਨੂੰ ਉਹ ਮੇਰਾ ਕੌਲ ਆ, ਅਗਰ ਮੇਰੇ ਫੈਨਸ ਮੈਨੂੰ ਪਸੰਦ ਕਰਨਗੇ, ਉਹ ਕੁਛ ਦੇਖ ਕੇ ਪਸੰਦ ਕਰੇ, ਤੁਹਾਨੂੰ ਮੇਰੀ ਸ਼ਕਲ ਨਹੀਂ ਪਸੰਦ ਨਾ ਦੇਖੋ, ਠੀਕ ਆ। ਫਿਰ ਤੁਸੀਂ ਜੀ ਇੱਕ ਪੇਜਾਂ ਵਾਲਿਆਂ ਨਾਲ ਲਾਈਵ ਆ ਰਹੇ ਹੋ, ਉਹ ਬੰਦੇ ਦਾ ਤੁਸੀਂ ਜੱਟ ਵੀ ਲਾਈਕ ਵਾਲੇ ਦਾ ਤੁਸੀਂ ਲਾਈਵ ਦੇਖੋਗੇ ਜਾ ਕੇ, ਮੈਂ ਸੁ ਤੁਸੀਂ ਉਹਦਾ ਲਾਈਵ ਦੇਖੋਗੇ ਜਾ ਕੇ, ਉਹ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢ ਰਿਹਾ ਔਰ ਇਹ ਮੈਡਮ ਹੱਸ ਰਹੀ ਹੈ ਵਿੱਚ, ਇਹ ਵਿੱਚ ਮੈਡਮ ਹੱਸ ਰਹੀ ਹੈ, ਠੀਕ ਹੈ। ਆਈ ਥਿੰਕ ਇਹ ਮੈਂਟਲੀ ਇਹ ਡਿਸਟਰਬ ਹੈ। ਫਿਰ ਉਸ ਤੋਂ ਬਾਅਦ ਇਹ ਕੀ ਕਰਦੀ, ਐਵਰੀ ਟਾਈਮ ਇਹ ਜਦੋਂ ਲਾਈਵ ਕਰਦੀ ਆ, ਫਿਰ ਇਹ ਪਰਸਨਲੀ ਆਰਟਿਸਟਾਂ ਦੇ ਉਹਨਾਂ ਦੇ ਜਿਨ੍ਹਾਂ ਦੇ ਖਿਲਾਫ ਇਹ ਬੋਲਦੀ ਆ, ਉਹਨਾਂ ਨੂੰ ਫਿਰ ਇਹ ਪਰਸਨਲ ਮੈਸੇਜ ਕਰਦੀ ਆ ਕਿ ਓ ਮਾਈ ਗੋਡ ਮੇਰੇ ਤੋਂ ਤਾਂ ਬੋਲਿਆ ਗਿਆ, ਮੇਰੇ ਤੋਂ ਨਾ ਚੱਕ ਚਾ ਕੇ ਬੋਲਿਆ ਗਿਆ, ਮੇਰੇ ਤੋਂ ਐਮ ਬੋਲਿਆ ਗਿਆ। ਤੁਸੀਂ ਮਤਲਬ ਤੁਸੀਂ ਕੁਛ ਵੀ ਕਿਸੇ ਬਾਰੇ ਬੋਲੋ, ਉਹ ਪਬਲਿਕ 'ਚ ਬੋਲੋ, ਫਿਰ ਜਦੋਂ ਉਸ ਚੀਜ਼ ਦਾ ਕੋਈ ਰਿਪਲਾਈ ਦੇ ਰਿਹਾ ਤਾਂ ਲੋਕ ਕਹਿੰਦੇ ਨੇ ਵੀ ਤੁਸੀਂ ਆਪਣਾ ਮਸਲਾ ਆਪ ਬੈਠ ਕੇ ਹੱਲ ਕਰ ਲਓ, ਜਦ ਅਗਲਾ ਮੇਰੀ ਇਨਸਲਟ ਪਬਲਿਕ 'ਚ ਕਰ ਰਿਹਾ ਤਾਂ ਮੈਂ ਵੀ ਜਵਾਬ ਉਹਨੂੰ ਪਬਲਿਕ 'ਚ ਹੀ ਦਊਂਗੀ ਨਾ, ਮੈਂ ਵੀ ਉਹਨੂੰ ਜਵਾਬ ਪਬਲਿਕ 'ਚ ਦਊਂਗੀ, ਮੈਂ ਅੰਦਰ ਬੈਠ ਕੇ ਸਮਝੌਤਾ ਕਿਉਂ ਕਰੂੰਗੀ। ਫਿਰ ਉਸ ਤੋਂ ਬਾਅਦ ਜੇ ਤੁਹਾਡੇ 'ਚ ਮੇਰੇ 'ਚ ਦਮ ਹੈਗਾ, ਮੈਂ ਆਪਣੇ ਆਪਣੇ ਸਟੈਂਡ 'ਤੇ ਸਟਿਲ ਕਾਇਮ ਹੈ, ਠੀਕ ਹੈ, ਔਰ ਮੈਨੂੰ ਕਿਉਂ, ਕਿਉਂਕਿ ਉਸ ਤੋਂ ਬਾਅਦ ਜਦੋਂ ਜੱਟ ਵੀ ਲਾਈਕ ਵਾਲੇ ਨਾਲ, ਪਹਿਲੀ ਗੱਲ ਤਾਂ ਜਿਹੜੇ ਸੱਭਿਆਚਾਰ ਦੀਆਂ ਜਿਹੜੇ ਜਿਹੜੇ ਬੈਠ ਕੇ ਬਾਹਰ ਪੰਜਾਬੀਅਤ ਦੀਆਂ ਗੱਲਾਂ ਕਰਦੇ ਨੇ ਨਾ, ਜਿਨ੍ਹਾਂ ਦੇ ਉਹ ਨਾਮ ਲੈਂਦੇ ਨੇ ਕਿ ਅਸੀਂ ਇਹਨਾਂ ਨੂੰ ਸਪੋਰਟ ਕਰਦੇ, ਉਹ ਕੁੜੀਆਂ ਨੂੰ ਇੱਦਾਂ ਬੇਇੱਜ਼ਤ ਨਹੀਂ ਕਰਦੇ, ਉਹ ਕੁੜੀਆਂ ਨੂੰ ਇੱਦਾਂ ਨਹੀਂ ਗਾਲਾਂ ਕੱਢਦੇ। ਫਿਰ ਉਸ ਤੋਂ ਬਾਅਦ ਜੀ ਜਦੋਂ ਮੈਂ ਉਹ ਲਾਈਵ ਦੇਖ ਕੇ, ਜਦੋਂ ਇਹਨਾਂ ਦਾ 2 ਮਹੀਨੇ ਤੋਂ ਡਰਾਮਾ, ਮੈਂ 3 ਦਿਨ ਤੋਂ ਇਹਨਾਂ ਨੂੰ ਰਿਪਲਾਈ ਨਹੀਂ ਕੀਤਾ, ਮੈਂ ਜਦੋਂ ਉਸ ਚੀਜ਼ 'ਤੇ ਲਾਈਵ ਆਈ ਹਾਂ, ਫਿਰ ਮਿਰਚਾਂ ਕਿਉਂ ਲੱਗੀਆਂ ਮੈਨੂੰ, ਫਿਰ ਤਾਂ ਲੱਗਣੀਆਂ ਨਹੀਂ ਚਾਹੀਦੀਆਂ ਸੀਗੀਆਂ। ਜੇ ਤੁਸੀਂ 3 ਵਾਰ ਤਾੜੀ ਵਜਾਓਗੇ, ਜੇ ਮੈਂ 1 ਵਾਰੀ ਵਜਾਈ, ਫਿਰ ਕਿਉਂ ਪ੍ਰੋਬਲਮ ਹੋਈ, ਫਿਰ ਕਿਉਂ ਪ੍ਰੋਬਲਮ ਹੋਈ। ਫਿਰ ਤੁਸੀਂ ਉਸ ਤੋਂ ਬਾਅਦ, ਮੈਨੂੰ ਪਤਾ ਸੀਗਾ ਕਿ ਮੈਂ 1 ਵਾਰੀ ਬੋਲ ਕੇ ਚਲੀ ਗਈ, ਮੈਂ ਆਪਣਾ ਕੰਮ ਕਰਨਾ ਸੀ, ਮੈਂ ਆਪਣਾ ਬੋਲ ਕੇ ਚਲੀ ਗਈ। ਉਸ ਤੋਂ ਬਾਅਦ ਤੁਸੀਂ ਸਨੈਪਾਂ ਪਾ ਰਹੇ ਹੋ ਕਿ ਤੇਰਾ ਡੈਡ ਤੇਰੀ ਮੋਮ ਨੂੰ ਛੱਡ ਕੇ ਭੱਜ ਗਿਆ ਸੀ, ਮੇਰੇ ਡੈਡ ਇੱਕ ਰਿਸਪੈਕਟਡ ਗਵਰਨਮੈਂਟ ਇੰਪਲੋਏ ਨੇ, ਠੀਕ ਆ, ਔਰ ਮੇਰੀ ਮੋਮ ਸ਼ੀਜ਼ ਅ ਸੋਸ਼ਲ ਵਰਕਰ, ਮੇਰੀ ਫੈਮਿਲੀ ਪੜ੍ਹੀ ਲਿਖੀ ਆ, ਮੇਰੇ ਇਹਨਾਂ ਦੇ ਪੂਰੇ ਖਾਨਦਾਨ 'ਚ ਕਿਸੇ ਨੇ ਇੰਨੀ ਪੜ੍ਹਾਈ ਨਹੀਂ ਕੀਤੀ ਹੋਣੀ ਜਿੰਨੀ ਮੇਰੇ ਡੈਡ ਨੇ ਕੀਤੀ ਹੈ। ਮੇਰਾ ਬ੍ਰਦਰ ਕੈਨੇਡਾ 'ਚ ਰਹਿੰਦਾ ਆ, ਠੀਕ ਆ, ਔਰ ਉਹ ਅਸੀਂ ਕੁੜੀਆਂ ਵਾਂਗੂ ਰੱਖਿਆ, ਕੋਈ ਪ੍ਰੋਬਲਮ ਹੁੰਦੀ ਹੈ ਪਹਿਲੇ ਮੈਂ ਉਹਦੇ ਜੁੱਤੀਆਂ ਮਾਰੂੰਗੀ ਵੀ ਤੂੰ ਕਿਸੇ ਕੁੜੀ ਨੂੰ ਇੱਦਾਂ ਬੋਲੇਗਾ। ਮੈਂ ਆਪਣੇ ਬ੍ਰਦਰ, ਮੇਰੀ ਮੋਮ ਨੇ ਮੈਨੂੰ ਬੋਲਡ ਬਣਾਇਆ, ਬਟ ਮੇਰੇ ਬ੍ਰਦਰ ਨੂੰ ਬਹੁਤ ਜ਼ਿਆਦਾ ਡੀਸੈਂਸੀ ਨਾਲ ਪਾਲਿਆ ਕਿ ਕੋਈ ਵੀ ਕੁੜੀ ਨੂੰ ਤੂੰ ਕੁਛ ਗਲਤ ਬੋਲੇਗਾ, ਪਹਿਲੇ ਮੈਂ ਆਪਣੇ ਬੱਚਿਆਂ ਦੇ ਜੁੱਤੀਆਂ ਮਾਰੂੰਗੀ।
ਫਿਰ ਥੋਤੋਂ ਫਿਰ ਜਦੋਂ ਤੁਸੀਂ ਤਿਲ ਮਿਲਾ ਰਹੇ ਹੋ, ਫਿਰ ਤੁਸੀਂ ਕੁਛ ਵੀ ਕਿਸੇ ਦਾ ਵੀ ਨਾਮ ਲੈ ਲੈ ਕੇ ਤੁਸੀਂ ਬੋਲ ਰਹੇ ਹੋ ਕਿ ਆ ਸੀ ਉਹ ਸੀ, ਫਿਰ ਤੁਸੀਂ ਸਨੈਪਚੈਟ ਪਾ ਰਹੇ ਹੋ। ਮੈਂ ਸੌਂਗੀ ਰਾਤ ਨੂੰ, ਮੈਂ ਬਿਲਕੁਲ ਕਾਮ ਮੂਡ 'ਚ ਸੀ, ਮੈਂ ਬਿਲਕੁਲ ਪੀਸਫੁਲੀ ਮੈਂ ਸੌਂਗੀ। ਉਸ ਤੋਂ ਬਾਅਦ ਸਵੇਰੇ ਮੇਰੇ ਕੋਲ ਲਿੰਕ ਆ ਰਹੇ ਨੇ ਜੀ ਵੀ ਮੈਡਮ ਰੋ ਰਹੇ ਹੈ। ਆਈ ਥਿੰਕ ਗਰਲ ਥੋੜ੍ਹਾ ਮੈਂਟਲੀ ਤੁਸੀਂ ਡਿਸਟਰਬ ਹੋ, ਮੈਂ ਡਿਸਟਰਬ ਨਹੀਂ ਹੈਗੀ, ਤੁਸੀਂ ਮੈਂਟਲੀ ਡਿਸਟਰਬ ਹੋ। ਠੀਕ ਹੈ, ਤੁਸੀਂ ਫਿਰ ਲਾਈਵ ਆ ਕੇ ਬੋਲ ਰਹੇ ਹੋ ਜੀ ਮੈਂ ਇਕੱਲੀ ਇੱਕ ਗੱਲ ਬੋਲੀ ਅਤੇ ਉਹਨੂੰ ਇੰਨਾ ਸੀਰੀਅਸ ਲੈਣ ਦੀ ਕੀ ਲੋੜ ਸੀ। ਸੀਰੀਅਸਲੀ ਗਰਲ, ਤੁਸੀਂ 4, 5, 6, 7 ਵਾਰ ਤੁਸੀਂ ਉਂਗਲਾਂ ਕਰੀ ਜਾ ਰਹੇ ਹੋ, ਪੰਗੇ ਲਈ ਜਾ ਰਹੇ ਹੋ, ਲਈ ਜਾ ਰਹੇ, ਲਈ। ਜਦੋਂ ਫਿਰ ਮੈਂ ਬੋਲੀ ਫਿਰ ਕੀ, ਫਿਰ ਕਹਿ ਰਹੇ ਹੋ ਜੀ ਮੈਂ ਪੇਜਾਂ ਵਾਲਿਆਂ ਤੋਂ ਟ੍ਰੋਲ ਬਣਵਾ ਰਹੀ ਹਾਂ, ਮੈਂ ਪੇਜਾਂ ਵਾਲਿਆਂ ਤੋਂ ਟ੍ਰੋਲ। ਫਿਰ ਤੁਸੀਂ ਫੋਟੋਜ਼ ਦਿਖਾ ਦਿਖਾ ਕੇ ਰੋ ਰਹੇ ਹੋ ਵੀ ਆਹ ਦੇਖੋ ਆਹ ਦੇਖੋ, ਮੈਂ ਤੁਹਾਡੀ ਹੋਰ ਇੱਜ਼ਤ ਕਰਨ ਲੱਗ ਪਈ, ਤੁਸੀਂ ਆਹ ਬਣਾ ਰਹੇ ਹੋ। ਪੇਜ ਵਾਲੇ ਸਾਰੇ ਬੈਠੇ ਨੇ, ਮੈਂ ਕਿਸੇ ਇੱਕ ਬੰਦੇ ਨੂੰ ਇਹ ਗੱਲ ਬੋਲੀ, ਜਿੰਨਿਆਂ ਨੇ ਵੀ 4-5 ਜਾਣਿਆਂ ਨੇ ਮੈਨੂੰ ਇਹ ਗੱਲ ਬੋਲੀ ਕਿ ਮੈਮ ਸਾਡੇ ਕੋਲ ਉਹਦੇ ਬਾਰੇ ਆ ਪਿਆ ਆ ਪਿਆ, ਮੈਂ ਇੱਕੋ ਗੱਲ ਬੋਲੀ, ਆਪਾਂ ਕੁੜੀ ਦੀ ਇੱਜ਼ਤ ਉਛਾਲਦੇ ਚੰਗੇ ਨਹੀਂ ਲੱਗਦੇ। ਆਪਣੀ ਅਪਬ੍ਰਿੰਗਿੰਗ ਇਹੋ ਜਿਹੀ ਹੈ ਨਹੀਂ ਗੀ। ਸੋ ਦਿਸ ਇਜ਼ ਦ ਮੈਟਰ, ਜਿਹੜੇ ਮਤਲਬ ਲੋਕ ਕਹਿ ਰਹੇ ਨੇ ਕਿ ਹਾਂ ਤੁਸੀਂ ਘਰੇ ਬਹਿ ਕੇ ਨਿਪਟ ਲਓ ਯੇ ਵੋ, ਅਗਰ ਕੋਈ ਪਰਸਨ ਪਾਗਲਾਂ ਵਾਂਗੂ 5-6 ਵਾਰੀ ਤੁਹਾਡੀ ਇਨਸਲਟ ਕਰਦਾ ਨਾ, ਉਹ ਵੀ ਪਬਲਿਕ 'ਚ, ਤਾਂ ਮੈਨੂੰ ਵੀ ਜਵਾਬ ਪਬਲਿਕ 'ਚ ਹੀ ਦੇਣਾ ਪਊਗਾ। ਫਿਰ ਉਸ ਤੋਂ ਬਾਅਦ ਕਦੇ ਆਈ ਥਿੰਕ ਕੋਈ ਰਿਕਾਰਡਿੰਗ ਰਿਕੋਰਡਿੰਗ ਲੀਕ ਹੋਈ ਆ ਜਿਹਦੇ ਵਿੱਚ ਉਹ ਮਜ਼ੇ ਲੈ ਰਹੀ ਹੈ ਕਿ ਵੀ ਦੇਖਿਆ ਹਿਮਾਂਸ਼ ਨੂੰ ਮਿਰਚਾਂ ਲੱਗੀਆਂ, ਮੈਂ ਸਨੈਪਚੈਟ 'ਤੇ ਉਹਦੇ ਬਾਰੇ ਬੋਲਿਆ। ਇਹਦਾ ਮਤਲਬ ਤੁਸੀਂ ਸਭ ਕੁਝ ਪਲੈਨਿੰਗ ਨਾ ਕਰ ਰਹੇ ਹੋ, ਸਭ ਕੁਝ ਤੁਸੀਂ ਪਲੈਨਿੰਗ ਨਾਲ ਕਰ ਰਹੇ ਹੋ। ਮੈਂ ਆਪਣਾ ਕੰਮ ਕਰ ਰਹੀ ਹਾਂ, ਤੇਰੇ ਤੋਂ ਪੈਸੇ ਲੈ ਰਹੀ ਹਾਂ ਮੈਂ, ਮੀਡੀਆ ਹਾਊਸਿਸ ਵਾਲਿਆਂ ਨੂੰ ਕੋਈ ਵੀ ਗਲਤ ਇਨਫੋਰਮੇਸ਼ਨ ਨਾ ਜਾਵੇ। ਦੈਟਸ ਵਾਈ ਮੈਂ ਦੁਬਾਰਾ ਲਾਈਵ ਆਈ ਹਾਂ, ਮੇਰਾ ਬਿਲਕੁਲ ਮੂਡ ਨਹੀਂ ਸੀਗਾ ਲਾਈਵ ਆਉਣ ਦਾ, ਬਟ ਹਰੇਕ ਜਗ੍ਹਾ ਕੀ ਰੌਲਾ ਪੈਂਦਾ ਕਿ ਹਿਮਾਂਸ਼ੀ ਦਾ ਫਿਰ ਪੰਗਾ ਪਿਆ। ਹਿਮਾਂਸ਼ੀ ਦੇ ਪੰਗੇ ਤਾਂ ਪੈਂਦੇ ਨੇ ਵੀ ਮੈਂ ਕਿਸੇ ਦੀ ਬਦਤਮੀਜੀ ਨਹੀਂ ਸਹਿੰਦੀ ਔਰ ਮੈਂ ਨਹੀਂ ਸਹੂੰਗੀ ਔਰ ਮੈਂ ਸਹਿਣੀ ਵੀ ਨਹੀਂ, ਔਰ ਮੈਂ ਸਹਿਣੀ ਵੀ ਨਹੀਂ। ਔਰ ਜਿਹੜੇ ਮੈਨੂੰ ਕਹਿ ਰਹੇ ਨੇ ਕਿ ਤੁਸੀਂ ਘਰ ਬੈਠ ਕੇ ਮਸਲਾ ਹੱਲ ਕਰੋ, ਉਹ ਤਾਂ ਜੀ ਮੈਂ ਕਰ ਰਹੀ ਹਾਂ, ਉਹ ਮੈਂ ਕੰਪਲੇਂਟ ਫਾਈਲ ਕਰ ਰਹੀ ਹਾਂ, ਤੁਹਾਨੂੰ ਤੁਹਾਨੂੰ ਆਪਣੇ ਆਪ ਉਹਦੀ ਕਾਪੀ ਮੈਂ ਆਪ ਪੋਸਟ ਕਰ ਦੂੰਗੀ ਕਿ ਹਾਂਜੀ ਮੈਂ ਕੰਪਲੇਂਟ ਕਰ ਰਹੀ ਹਾਂ। ਠੀਕ ਹੈ ਜੀ, ਮੈਂ ਤਾਂ ਨਹੀਂ ਰੋਈ, ਬੋਲਿਆ ਮੇਰੇ ਬਾਰੇ ਗੰਦ ਮੈਨੂੰ ਬੋਲਿਆ। ਠੀਕ ਆ, ਮੈਂ ਤਾਂ ਫਿਰ ਡੀਸੈਂਸੀ ਨਾਲ ਮੈਂ ਤਾਂ ਗੁੱਸਾ ਦਿਖਾਇਆ, ਮੈਂ ਕੁਛ ਵੀ ਇੱਦਾਂ ਨਹੀਂ ਬੋਲਿਆ, ਤੂੰ ਤੂੰ ਕਰਕੇ ਬੋਲੀ ਆ। ਮੈਂ ਪਹਿਲੀ ਵਾਰ ਕਿਸੇ ਨੂੰ ਤੂੰ ਤੜਾਕ ਕਰਕੇ ਬੋਲੀ ਆ, ਪਹਿਲੀ ਵਾਰ ਕਿਸੇ ਨੂੰ ਤੂੰ ਤੜਾਕ ਕਰਕੇ ਬੋਲੀ ਆ, ਮੈਂ ਤਾਂ ਨਹੀਂ ਰੋਈ। ਤੁਹਾਡਾ ਰੋਣਾ ਨਿਕਲ ਗਿਆ ਤਾਂ ਮੈਂ ਕੀ ਕਰ ਸਕਦੀ ਹਾਂ, ਤੁਹਾਡੇ ਤੁਹਾਨੂੰ ਮੂਡ ਸਵਿੰਗਸ ਆ ਰਹੇ ਆ, ਤੁਹਾਡਾ ਮੂਡ ਫਲਕਚੁਏਟ ਕਰ ਰਿਹਾ, ਤਾਂ ਉਹਦੇ 'ਚ ਮੈਂ ਕੀ ਕਰ ਸਕਦੀ ਹਾਂ। ਸੋ ਇਹ ਸਾਰਾ ਮੈਟਰ ਇਹ ਹੈ ਜੀ, ਪੰਗੇ ਉਹਨਾਂ ਨੇ ਲਏ ਮੇਰੇ ਬਾਰੇ, ਬਹੁਤ ਕੁਛ ਗਲਤ ਬੋਲਿਆ। ਮੈਂ ਜਸਟ ਇਹ ਕਲੀਅਰ ਕਰਨਾ ਸੀਗਾ ਕਿ ਪਹਿਲ ਉਹਨਾਂ ਵੱਲੋਂ ਹੋਈ, ਤੁਹਾਡੇ ਕੋਲ ਸਾਰੇ ਪੇਜਿਸ ਵਾਲਿਆਂ ਅਤੇ ਉਹਨਾਂ ਦੀ ਸਨੈਪਚੈਟਸ ਐਵਰੀਥਿੰਗ ਮੇਰੇ ਬਾਰੇ ਕੀ ਕੀ ਬੋਲਿਆ, ਕੀ ਇਹਨਾਂ ਨੇ ਬਕਵਾਸ ਕੀਤੀ, ਕੀ ਇਹਨਾਂ ਨੇ ਗਾਲਾਂ ਕੱਢੀਆਂ, ਕੀ ਬੋਲਿਆ। ਔਰ ਹਲੇ ਵੀ ਬਹੁਤ ਲੋਕ ਹੈਗੇ 10-20% ਜਿਹੜੇ ਯੂਜ਼ਲੈਸ ਧਰਤੀ 'ਤੇ ਆਏ ਨੇ, ਜਿਹੜੇ ਉਹਨਾਂ ਨੂੰ ਸਪੋਰਟ ਕਰ ਰਹੇ ਹੋਣਗੇ, ਕੋਈ ਵੱਡੀ ਗੱਲ ਨਹੀਂ। ਕੱਲ੍ਹ ਨੂੰ ਜਿਹੜੇ ਸੋ ਕਾਲਡ ਪੇਜ ਵਾਲਾ ਬਣਿਆ ਫਿਰਦਾ, ਕੱਲ੍ਹ ਨੂੰ ਉਹ ਤੁਹਾਡੀ ਭੈਣ ਦੀ, ਉਹਦਾ ਕੋਈ ਪਤਾ ਨਹੀਂ, ਆਪਣੀ ਧੀ ਭੈਣ ਦੀ ਪਾ ਦੇਗਾ ਵੀਡੀਓ ਫੋਟੋ। ਸੋ ਬਟ ਬੀਂਗ ਅ ਇੰਡਸਟਰੀ ਪਰਸਨ, ਮੈਨੂੰ ਇਹ ਸਟੈਪ ਤਾਂ ਚੱਕਣਾ ਪਿਆ। ਮੇਰੇ ਕਾਫੀ ਕਾਫੀ ਮੇਰੇ ਕਲੋਜ਼ ਪਰਸਨ ਜਿਹੜੇ ਮੈਨੂੰ ਮੈਸੇਜ ਕਰਕੇ ਕਹਿ ਰਹੇ ਨੇ ਕਿ ਜਵਾਬ ਨਹੀਂ ਦੇਣਾ ਚਾਹੀਦਾ ਸੀਗਾ, ਠੀਕ ਆ, ਜਾਂ ਤੁਸੀਂ ਕਾਮ ਹੋ ਜਾਓ, ਕੂਲ ਹੋ ਜਾਓ, ਬਟ ਮੇਰਾ ਜਵਾਬ ਦੇਣਾ ਬਣਦਾ ਸੀ। ਠੀਕ ਆ, ਗੱਲ ਕਲੀਅਰ ਹੋ ਗਈ। ਮੇਰਾ ਲਾਈਫ ਕੱਲ੍ਹ ਵਾਲਾ ਮੈਂ ਸੇਵ ਨਹੀਂ ਕੀਤਾ, ਬਿਕਾਜ਼ ਮੈਂ ਉਹਨਾਂ ਨੂੰ ਓਵਰ ਹਾਈਪ ਨਹੀਂ ਦੇਣਾ ਚਾਹੁੰਦੀ, ਜਿਨ੍ਹਾਂ ਨੇ ਉਸ ਵਕਤ ਦੇਖ ਲਿਆ ਸੀ ਉਹਨਾਂ ਨੇ ਦੇਖ ਲਿਆ ਸੀਗਾ, ਬਟ ਹੁਣ ਮੈਂ ਤੁਹਾਨੂੰ ਸਿੱਧਾ ਦਿਖਾ ਰਹੀ ਹਾਂ। ਸੋ ਹੁਣ ਕੋਈ ਕੁਛ ਮਰਜ਼ੀ ਚੀਕਾਂ ਮਾਰੀ ਜਾਵੇ, ਮੇਰੀ ਸਿਹਤ 'ਤੇ ਕੋਈ ਅਸਰ ਨਹੀਂ। ਜਿਹਨੇ ਜੋ ਕਰਨਾ, ਠੀਕ ਆ, ਜਿਹਨੇ ਜੋ ਚੀਕਾਂ ਤਾਂ ਮਾਰਨਗੇ। ਹੁਣ ਮਿਰਚਾਂ ਮੈਨੂੰ ਉਕਸਾ ਰਹੇ ਸੀ ਵੀ ਮਿਰਚਾਂ ਲੱਗੀਆਂ। ਮੈਂ ਕੋਈ ਬਦਮਾਸ਼ ਨਹੀਂ ਹਾਂ, ਮੈਂ ਕੋਈ ਗੁੰਡੀ ਬਦਮਾਸ਼ ਨਹੀਂ ਹੈਗੀ। ਤੁਸੀਂ ਤੁਸੀਂ ਕਿਸੇ ਇੱਕ ਇੱਕ
ਪਰਸਨ ਨੂੰ ਤੁਸੀਂ ਪ੍ਰੋਵੋਕ ਕਰੋ, ਤੁਸੀਂ ਬੋਲੋ, ਤੁਸੀਂ ਉਹਦੇ ਪੇਰੈਂਟਸ ਬਾਰੇ ਬੋਲੋ, ਫਿਰ ਤੁਸੀਂ ਬਕਵਾਸ ਕਰੋ, ਫਿਰ ਤੁਸੀਂ ਉਹਦੀ ਟੀਮ ਨੂੰ ਮਤਲਬ ਪ੍ਰੋਵੋਕ ਕਰੋ ਕਿ ਨਹੀਂ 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 2 ਮਹੀਨੇ ਹੋ ਗਏ ਸੀਗੇ ਬੈਕ ਸਟੇਜ, ਇਹ ਕੁੜੀ 2 ਮਹੀਨੇ ਮੇਰੇ ਨਾਲ ਪੰਗੇ ਲੈ ਰਹੀ ਸੀਗੀ, 2 ਮਹੀਨੇ ਤੋਂ। ਫਿਰ ਆਪ ਹੀ ਇਹ ਮੈਂਟਲੀ ਅਨਫਿਟ ਹੈ, ਰਿਟਾਰਡਡ ਹੈ, ਕਿ ਇਹ ਆਪ ਹੀ ਫਿਰ ਫੋਨ ਕਰਨ ਲੱਗ ਪੈਂਦੀ ਸੀਗੀ, ਮੇਰੇ ਤੋਂ ਬੋਲਿਆ ਗਿਆ, ਹੁਣ ਤੁਸੀਂ ਵੀ ਲਾਈਵ ਆ ਕੇ ਬੋਲ ਦਿਓ, ਹੁਣ ਦੇ ਤਾਂ ਮੈਂ ਜਵਾਬ ਲਾਈਵ ਆ ਕੇ। ਮੇਰੇ ਘਰ 'ਚ ਮੁੰਡੇ ਵੀ ਨੇ ਨਾ, ਮੇਰੇ ਘਰ 'ਚ ਮੇਰੇ ਬ੍ਰਦਰ, ਮੇਰਾ ਪਾਰਟਨਰ, ਮੇਰੇ ਸਾਰੇ ਪਰਸਨ ਇੱਕੋ ਗੱਲ ਬੋਲ ਰਹੇ ਨੇ ਵੀ ਛੱਡ ਕੁੜੀ ਹੈ, ਕੀ ਕਹਿਣਾ, ਛੱਡ ਕੀ ਹੈ ਕੁੜੀ। ਫੇਮ ਵਾਲੇ ਕੀੜੇ ਤੁਹਾਡੇ ਜ਼ਿਆਦਾ ਟੱਪਦੇ ਹੋ, ਤੁਸੀਂ ਉੱਦੀ ਕਹਿ ਦਿਓ, ਮੈਂ ਸ਼ਾਊਟ ਆਊਟ ਦੇ ਦਿਆ ਕਰੂੰਗੀ ਫ੍ਰੀ 'ਚ ਤੁਹਾਨੂੰ। ਸਭ ਸਭ ਲੋਕਾਂ ਨੂੰ ਪਤਾ ਹੈ, ਸਾਰੇ ਪੇਜਾਂ 'ਤੇ ਯੂਟਿਊਬ 'ਤੇ ਜਾ ਕੇ ਦੇਖ ਲਓ, ਇਹਨਾਂ ਦੀ ਹੀ ਵੀਡੀਓਜ਼ ਵਾਇਰਲ ਹੁੰਦੀਆਂ, ਠੀਕ ਹੈ। ਮੈਂ ਆ ਕੇ ਆ ਕੁਛ ਨਹੀਂ ਕਰਦੀ ਹੈਗੀ, ਸ਼ੀ ਇਜ਼ ਮੈਂਟਲ, ਉਹਨੂੰ ਉਹਨੂੰ ਸਾਈਕੈਟ੍ਰਿਸਟ ਦੀ ਲੋੜ ਹੈ, ਪਲੀਜ਼ ਉਹਨੂੰ ਉਹਨੂੰ ਕੋਈ ਉਹਨੂੰ ਕੋਈ ਕਹੋ ਕਿ ਕਿਸੇ ਡਾਕਟਰ ਨੂੰ ਕੰਸਲਟ ਕਰੇ, ਸ਼ੀ ਇਜ਼ ਮੈਂਟਲ। ਕੋਈ ਨਹੀਂ ਬੋਲ ਰਿਹਾ, ਠੀਕ ਆ, ਕੋਈ ਨਹੀਂ ਬੋਲ ਰਿਹਾ, ਜੇ ਮੈਂ ਬੋਲ ਰਹੀ ਹਾਂ ਬਿਕਾਜ਼ ਲੋਕਾਂ ਨੂੰ ਪਤਾ ਹੈ ਕਿ ਮੈਂ ਬੋਲਦੀ ਹਾਂ, ਮੈਂ ਕੋਈ ਕਮੈਂਟ ਕਰਦਾ, ਮੈਂ ਉੱਤੇ ਬੈਕ ਕਮੈਂਟ ਕਰਦੀ ਹਾਂ ਕਿ ਮੈਂ ਨਹੀਂ ਕਿਸੇ ਨੂੰ ਫਾਲਤੂ ਬੋਲੀ, ਦੈਟ ਮੀਨਸ ਮੈਂ ਆਪਣੇ ਪੇਜ ਦੇ ਉੱਤੇ ਨੈਗੇਟਿਵਿਟੀ ਨਹੀਂ ਚਾਹੁੰਦੀ, ਮੈਂ ਕੋਈ ਵੀ ਐਰਾ ਗੈਰਾ ਨਹੀਂ ਚਾਹੁੰਦੀ ਜਿਹੜਾ ਆ ਕੇ ਕੋਈ ਵੀ ਬਕਵਾਸ ਕਰੇ, ਕਿਉਂਕਿ ਮੈਂ ਤੇਰੇ ਤੋਂ ਨਹੀਂ ਲੈ ਰਹੀ ਖਾਣ ਵਾਸਤੇ। ਮੈਂ ਤੁਹਾਡੇ ਮੇਰੇ ਫੈਨਸ ਮੈਨੂੰ ਸਪੋਰਟ ਕਰ ਰਹੇ, ਤਾਂ ਮੱਚ ਕਿਉਂ ਰਹੇ ਹੋ? ਜੇ ਪੇਜਿਸ ਵਾਲੇ ਤੁਹਾਡੇ ਟ੍ਰੋਲ ਬਣਾ ਰਹੇ, ਅੱਜ ਕਿਉਂ ਰੋਣਾ ਆ ਰਿਹਾ ਹੈ ਜਦੋਂ ਮੇਰੇ 'ਤੇ ਤੁਸੀਂ ਟ੍ਰੋਲ ਬਣਾ ਰਹੇ? ਮੈਂ ਬਣਵਾਏ ਆ ਜਾਂ ਨਹੀਂ ਬਣਵਾਏ, ਉਹ ਤਾਂ ਬੈਕ ਸਟੇਜ ਸਟੋਰੀ ਆ, ਉਹ ਕਿਸੇ ਨੂੰ ਪਤਾ ਹੈ ਕਿ ਹਾਂ ਮੈਂ ਬਣਵਾਏ ਆ, ਵੀ ਜਾਂ ਮੈਂ ਇੰਨੇ ਪੇਜਾਂ ਵਾਲੇ ਨੂੰ ਕਹੂੰਗੀ ਵੀ ਨਹੀਂ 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 ਆਹ ਬਣਾਓ ਆਹ ਬਣਾਓ, ਇੰਨਾ ਮੇਰਾ ਦਿਮਾਗ ਨਹੀਂ ਚੱਲਦਾ ਕਿ ਮੈਂ ਫੋਟੋਜ਼ ਕਹੂੰਗੀ ਵੀ ਤੁਸੀਂ ਆਹ ਬਣਾਓ, ਬਟ ਤੁਸੀਂ ਤਾਂ ਸਬੂਤ ਦੇ ਰਹੇ ਹੋ ਵੀ ਹਾਂ ਅਸੀਂ ਪੇਜ ਵਾਲੇ ਨਾਲ ਆ ਕੇ ਤੁਹਾਨੂੰ ਗਾਲਾਂ ਕੱਢ ਰਹੇ ਹਾਂ। ਉਦੋਂ ਬੜੀ ਬੜੀ ਖੁਸ਼ੀ ਹੋ ਰਹੀ ਸੀ, ਉਦੋਂ ਤਾਂ ਬਹੁਤ ਹਾਸਾ ਆ ਰਿਹਾ ਸੀਗਾ ਜਦੋਂ ਮੈਨੂੰ ਗਾਲਾਂ ਕੱਢ ਰਿਹਾ ਸੀ। ਹੁਣ ਜਿੰਨੇ ਵੀ ਪੰਜਾਬੀ ਮੀਡੀਆ ਹਾਊਸਿਸ ਨੇ ਉਹ ਇਸ ਚੀਜ਼ ਨੂੰ ਪੋਸਟ ਜ਼ਰੂਰ ਕਰਿਓ, ਠੀਕ ਆ, ਕਿ ਗਰਮ ਮੁੱਦਾ, ਯੂਟਿਊਬ ਦੇ ਉੱਤੇ ਵੱਡੇ ਵੱਡੇ ਲਿੰਕ ਪੈ ਰਹੇ ਨੇ, ਗਰਮ ਮੁੱਦਾ, ਹਿਮਾਂਸ਼ੀ ਇੱਦਾਂ ਹੋਇਆ ਉੱਦਾਂ ਹੋਇਆ, ਮੈਂ ਬਿਲਕੁਲ ਜੈਨੂਇਨ ਗੱਲ ਕੀਤੀ ਹੈ। ਤੁਹਾਨੂੰ ਲੱਗਦਾ ਹੈ ਹਰ ਦੂਜੇ ਦਿਨ ਹਿਮਾਂਸ਼ੀ ਦਾ ਕੋਈ ਰੌਲਾ ਪੈਂਦਾ, ਔਰ ਮੈਂ ਜੈਨੂਇਨਲੀ ਰੌਲਾ ਪਾਉਂਦੀ ਹਾਂ, ਮੈਂ ਕਿਸੇ ਨੂੰ ਪੈਂਪਰ ਨਹੀਂ ਕਰਦੀ, ਮੈਂ ਕਿਸੇ ਨੂੰ ਐਂਟਰਟੇਨ ਨਹੀਂ ਕਰਦੀ, ਮੈਂ ਕਿਸੇ ਦੀ ਫੋਕੀ ਹਾਂ 'ਚ ਹਾਂ ਨਹੀਂ ਮਿਲਾ ਸਕਦੀ। ਕੋਈ ਬੰਦਾ ਮੈਨੂੰ ਪੁੱਠਾ ਬੋਲ ਰਿਹਾ ਔਰ ਉੱਪਰੋਂ ਕਹਿ ਰਹੀ ਹੈ ਬਹੁਤ ਖੁਸ਼ ਹੋ ਕੇ, ਉਹ ਅੱਛਾ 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 ਤੁਸੀਂ ਇੱਦਾਂ ਕਹਿੰਦੇ ਹੋ, ਤੁਸੀਂ ਉਹ ਲਾਈਵ ਆਈ ਥਿੰਕ ਅਗਰ ਪਿਆ ਹੋਊਗਾ ਜਾਂ ਹੋਰ ਹੈਗੇ, ਉਹ ਤੁਸੀਂ ਦੇਖ ਲਿਓ ਕਿ ਮੈਨੂੰ ਕਿੱਦਾਂ ਬੋਲਿਆ ਹੋਇਆ। ਹੁਣ ਵੀ ਨੀਚੇ ਸਾਰੇ ਸਾਰੇ ਪੇਜਿਸ ਵਾਲੇ ਕਮੈਂਟ ਕਰ ਰਹੇ ਆ ਕਿ ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਨਾਲ ਆ, ਦੈਟ ਦੈਟ ਮੀਨਸ ਲੋਕਾਂ ਨੂੰ ਦਿਖ ਰਿਹਾ ਇੰਨੇ ਬੇਵਕੂਫ ਨਹੀਂ ਹੈਗੇ, ਕੋਈ ਕੰਮ ਲੱਭੋ ਜਾ ਕੇ। ਮੈਨੂੰ ਮੈਨੂੰ ਸਾਡੇ ਕਲੋਜ਼ ਫੈਮਿਲੀ ਫਰੈਂਡ ਕਾਲ ਕਰਕੇ ਕਹਿ ਰਹੇ ਕਿ ਲੋਕਾਂ ਨੂੰ ਨਹੀਂ ਸਮਝ ਆ ਰਿਹਾ ਵੀ ਗੱਲ ਕਿੱਥੋਂ ਸ਼ੁਰੂ ਹੋਈ ਹੈ। ਸੋ ਇਹ ਸਾਰਾ ਮੈਟਰ ਆ, ਹੁਣ ਉਹ ਕੁਛ ਵੀ ਕਰਦੀ ਆ, ਕੁਛ ਵੀ ਬੋਲੇ, ਮੇਰੇ ਲਈ ਇੱਕੋ ਜੋਕਰ ਤੋਂ ਇਲਾਵਾ ਹੋਰ ਕੁਛ ਨਹੀਂ ਹੈਗੀ, ਬੋਲੇ ਕੁਛ ਵੀ ਬੋਲਣਾ ਹੈ। ਮੇਰੇ ਮੋਮ ਨੂੰ, ਮੇਰੇ ਡੈਡ ਨੂੰ ਬੋਲੋਗੇ ਤੁਸੀਂ? ਮੈਂ ਤਾਂ ਤੇਰੇ ਡੈਡ ਨੂੰ ਵੀ ਇੰਨੀ ਰਿਸਪੈਕਟ ਦਿੱਤੀ ਆ, ਮੈਂ ਇੰਨੀ ਰਿਸਪੈਕਟ ਨਾਲ ਬੋਲਣੀ ਆ, ਮੈਨੂੰ ਖੁਦ ਨੂੰ ਅਫਸੋਸ ਹੋ ਰਿਹਾ ਕਿ ਕੱਲ੍ਹ ਮੈਂ ਇੰਨੇ ਗੁੱਸੇ 'ਚ ਬੋਲੀ, ਤੂੰ ਤੜਾਕ ਕਰਕੇ ਬੋਲੀ, ਇਹ ਮੇਰੀ ਤਹਿਜ਼ੀਬ ਨਹੀਂ ਹੈਗੀ। ਮੇਰਾ ਛੋਟਾ ਬ੍ਰਦਰ ਕਮੈਂਟ ਕਰ ਰਿਹਾ, ਲੋਕ ਸੈਡ ਨੇ ਤਰੱਕੀਆਂ ਤੋਂ। ਉੱਤੋਂ ਜੀ ਮੈਡਮ ਸਨੈਪਚੈਟ 'ਤੇ ਬੋਲ ਰਹੀ, 16 ਸਾਲ ਹੋ ਗਏ ਤੈਨੂੰ, ਆਈ ਥਿੰਕ ਟਿਊਸ਼ਨ ਦੀ ਜ਼ਰੂਰਤ ਹੈ। 16 ਸਾਲ
ਚਾਹ ਪੀ ਕੇ ਹਟੀ ਹਾਂ, ਮੇਰਾ ਤਾਂ ਸਿਰ ਦੁਖੀ ਜਾਂਦਾ ਸੀ। ਮੇਰੇ ਮੋਮ ਬੇਚਾਰੇ ਇੱਕੋ ਗੱਲ ਬੋਲ ਰਹੇ ਕਿ ਛੱਡ ਪਰਾਂ ਹੀ ਸੋਚ ਲਈ ਵੀ ਕੋਈ ਬਕਵਾਸ ਕਰ ਰਿਹਾ। ਮੈਂ ਕਿਹਾ ਓਕੇ, ਉਹਨਾਂ ਨੇ ਮੈਨੂੰ ਰੋਕਿਆ, ਮੇਰੇ ਬ੍ਰਦਰ ਸਾਰੇ ਜਣੇ ਇੱਕੋ ਗੱਲ ਕਰਦੇ ਰਹੇ, ਬਟ ਜਦੋਂ ਕੱਲ੍ਹ ਲਾਈਵ ਦੇਖਿਆ ਉਹਨਾਂ ਨੇ ਮੈਨੂੰ ਆਪ ਕਿਹਾ ਕਿ ਤੂੰ ਲਾਈਵ ਹੋ, ਲਾਈਵ ਹੋ। ਮੈਂ ਸ਼ਾਇਦ ਬੋਲਦੀ ਵੀ ਨਾ ਕਿ ਅਗਰ ਕੋਈ ਆਮ ਬੰਦਾ ਬੋਲ ਰਿਹਾ ਹੁੰਦਾ, ਕੋਈ ਕੁਛ ਵੀ ਕਰ ਰਿਹਾ ਹੁੰਦਾ, ਠੀਕ ਹੈ, ਦੈਟਸ ਓਕੇ, ਕਿ ਅਗਰ ਕਿਸੇ ਨੂੰ ਕੋਈ ਚੀਜ਼ ਨਹੀਂ ਪਸੰਦ ਆਉਂਦੀ ਜਾਂ ਕੁਛ ਵੀ ਆ, ਸਾਨੂੰ ਬਹੁਤਿਆਂ ਦੀ ਬਹੁਤ ਗੱਲਾਂ ਨਹੀਂ ਪਸੰਦ ਆਉਂਦੀ, ਬਟ ਆਪਾਂ ਇੱਕ ਆਰਟਿਸਟ ਹਾਂ, ਤੁਹਾਨੂੰ ਲੋਕ ਫੋਲੋ ਕਰਦੇ ਨੇ, ਮੈਜੋਰਿਟੀ 'ਚ ਲੋਕ ਤੁਹਾਨੂੰ ਫੋਲੋ ਕਰ ਰਹੇ ਨੇ, ਤਾਂ ਤੁਸੀਂ ਕਿਸੇ ਬਾਰੇ ਵੀ ਕੁਛ ਵੀ ਬੋਲ ਲੱਗ ਪਓ, ਔਰ ਉਹ ਵੀ ਆਰਟਿਸਟ ਹੋ ਕੇ। ਫਿਰ ਜਦੋਂ ਤੁਹਾਡੇ ਬਾਰੇ ਕੋਈ ਕੁਛ ਬੋਲਦਾ ਤਾਂ ਪਲੀਜ਼ ਸਿਸਟਰ ਰੋਇਆ ਨਾ ਕਰੋ, ਫਿਰ ਉਹ ਸੁਣਨ ਦੀ ਵੀ ਹਿੰਮਤ ਰੱਖੋ। ਫਿਰ ਉਸ ਤੋਂ ਬਾਅਦ ਜੀ ਮੈਂ ਮੈਂਟਲੀ ਮੇਰੇ ਲਾਈਫ ਤੋਂ ਬਾਅਦ ਉਹਨੇ ਮੈਨੂੰ ਇੰਨਾ ਕੁਛ ਬੋਲਿਆ, ਉਹ ਕਿਸੇ ਨੇ ਬੁਲਵਾਤਾ? ਮੇਰਾ ਵੀ ਤਾਂ ਮੇਰੀ ਆਪਣੀ ਆਪਣੀ ਸੈਂਸਿਸ ਅਤੇ ਆਪਣੀ ਵਰਡਿੰਗ 'ਤੇ ਕੰਟਰੋਲ ਹੈਗਾ ਆ। ਮੈਂ ਤਾਂ ਨਹੀਂ ਮੁੜ ਕੇ ਗਾਲਾਂ ਕੱਢਦੀ ਹਾਂ, ਮੈਂ ਤਾਂ ਨਹੀਂ ਕਿਸੇ ਨੂੰ। ਓ ਅੱਛਾ, ਅਪਰਮ, ਓਕੇ, ਮੇਰੇ ਬ੍ਰਦਰ ਦੀ ਆਈਡੀ 'ਚ ਮੇਰੀ ਮੰਮੀ ਮੈਸੇਜ ਕਰ ਰਹੇ ਨੇ। ਆਈ ਐਮ ਸੋ ਹੈਪੀ। ਪਹਿਲੇ ਮੈਨੂੰ ਐਂ ਲੱਗਦਾ ਹੁੰਦਾ ਸੀਗਾ ਕਿ ਅਸੀਂ ਇੰਨਾ ਸਟਰਗਲ ਫੇਸ ਕੀਤਾ, ਬਟ ਡੈਸਟਨੀ ਤੁਹਾਨੂੰ ਫੋਲੋ ਕਰਦੀ ਆ, ਉਹ ਇਸ ਚੀਜ਼ ਲਈ ਕੀਤਾ ਕਿ ਮੈਂ ਹੋਰਾਂ ਕੁੜੀਆਂ ਵਾਂਗੂ ਛੂਈ ਮੂਈ ਜੀ ਨਾ ਬਣਾ, ਕਿ ਹਾਂ ਰੋ ਕੇ ਅੰਦਰ ਬੈਠ ਜਾਵਾਂ, ਮੈਨੂੰ ਜਵਾਬ ਦੇਣਾ ਆਉਂਦਾ, ਚਾਹੇ ਉਹ ਮੁੰਡਾ ਚਾਹੇ ਉਹ ਕੁੜੀ ਆ। ਕੋਈ ਵੀ ਸੋਸ਼ਲ ਮੁੱਦਾ ਹੁੰਦਾ ਮੈਂ ਚੱਕ ਕੇ ਉਹਦੇ ਬਾਰੇ ਪੋਸਟ ਕਰਦੀ ਹਾਂ। ਬੈਕ ਸਟੇਜ ਅਸੀਂ ਬਹੁਤ ਜਾਣੇ ਲਈ ਬਹੁਤ ਕੁਛ ਕਰਦੇ ਹਾਂ, ਬਟ ਉਹ ਚੀਜ਼ ਸਾਹਮਣੇ ਨਹੀਂ ਆਉਂਦੀ, ਦੈਟਸ ਓਕੇ, ਕਿਉਂਕਿ ਮੈਂ ਜੈਨੂਇਨਲੀ ਕਿਸੇ ਦੀ ਹੈਲਪ ਕਰਦੀ ਹਾਂ ਔਰ ਮੈਂ ਕਰਨਾ ਚਾਹੁੰਦੀ ਵੀ ਹਾਂ। ਇਹਨੇ ਜੈਸਮਿਨ ਦਾ ਥੋੜ੍ਹੇ ਦਿਨ ਪਹਿਲੇ ਮਜ਼ਾਕ ਉਡਾਇਆ, ਉਦੋਂ ਨਹੀਂ ਕਿਸੇ ਨੂੰ ਦਿਖ ਰਿਹਾ ਸੀਗਾ, ਓ ਇਟਸ ਅ ਵੀਡੀਓ, ਓ ਮਾਈ ਗੋਡ, ਇਹ ਫੋਟੋ ਨਹੀਂ ਆਇਆ, ਹੁਣ ਇਹ ਫੋਟੋ ਛੋਟੋ ਵਾਲੇ ਮੇਰੇ ਤੋਂ ਉਹਦੇ ਮੂੰਹ 'ਤੇ। ਡੀਅਰ, ਤੈਨੂੰ ਥੈਰੇਪੀ ਦੀ ਲੋੜ ਹੈਗੀ ਆ। ਇੱਕ ਪਰਸਨ ਪੁੱਛ ਰਹੇ ਕਿੰਨੇ ਬ੍ਰਦਰ ਹੈ ਜੀ ਤੁਹਾਡੇ? ਸਿੱਧੂ ਮੂਸੇਵਾਲੇ ਨੂੰ ਮੈਂ ਬ੍ਰਦਰ ਕਹਿੰਦੀ ਹਾਂ। ਹੋਰ ਜਿੰਨੇ ਵੀ ਪਰਸਨ ਹੈਗੇ ਨੇ, ਜਿੰਨੇ ਵੀ, ਮੈਂ ਸਭ ਨੂੰ ਬ੍ਰਦਰ ਕਹਿੰਦੀ, ਜਿੰਨੇ ਪੇਜਾਂ ਵਾਲੇ ਮੈਨੂੰ ਮੈਸੇਜ ਕਰਦੇ, ਸਭ ਨੂੰ ਮੈਂ ਬ੍ਰਦਰ ਕਹਿੰਦੀ ਹਾਂ, ਸਭ ਨੂੰ। ਔਰ ਮੈਨੂੰ ਖੁਸ਼ੀ ਆ ਕਿ ਜ਼ਿਆਦਾ ਮੈਨੂੰ ਮੈਸੇਜ ਪਤਾ ਕੀ ਆਉਂਦੇ ਨੇ, ਹੈਲੋ ਸਿਸਟਰ, ਹਾਏ ਸਿਸਟਰ, ਮੈਨੂੰ ਖੁਸ਼ੀ ਆ ਕਿ ਇੰਨੀ ਸੋਹਣੀ, ਇੰਨੇ ਸੋਹਣੇ ਲੋਕ ਨੇ, ਇੰਨੀ ਸੋਹਣੀ ਤਹਿਜ਼ੀਬ ਵਾਲੇ ਲੋਕ ਨੇ ਇੱਥੇ ਦੁਨੀਆ 'ਚ, ਜੈਨੂਇਨਲੀ ਹੈਗੇ ਨੇ, ਇੰਨੀ ਸੋਹਣੀ ਪਰਵਰਿਸ਼ ਵਾਲੇ, ਇੰਨੀ ਸੋਹਣੀ ਖਿਆਲਾਂ ਵਾਲੇ ਲੋਕ ਹੈਗੇ ਨੇ ਜਿਹੜੇ ਤੁਹਾਨੂੰ ਸਿਸਟਰ ਕਹਿ ਕੇ ਮੈਸੇਜ ਕਰਦੇ ਨੇ, ਇੰਨੇ ਸਾਰੇ ਭਰਾ ਨੇ ਮੇਰੇ, ਤਾਂ ਮੈਨੂੰ ਵੈਸੇ ਡਰਨ ਦੀ ਲੋੜ ਨਹੀਂ ਹੈਗੀ, ਵੈਸੇ ਮੈਨੂੰ ਡਰਨ ਦੀ ਲੋੜ ਨਹੀਂ। ਜਿੰਨੇ ਵੀ ਪੇਜਿਸ ਵਾਲੇ ਮੈਨੂੰ ਥੱਲੇ ਕਮੈਂਟ ਕਰ ਰਹੇ ਨੇ ਨਾ, ਡੀਅਰ, ਕੱਲ੍ਹ ਉਸ ਕੱਦੂ ਜੇ ਨੇ ਤੁਹਾਡੀ ਵੀ ਇੰਸਲਟ ਕੀਤੀ ਆ ਕਿ ਹਿਮਾਂਸ਼ੀ ਪੇਜਾਂ ਵਾਲਿਆਂ ਦਾ ਜਵਾਬ ਦਿੰਦੀ ਆ ਜਾਂ ਫੈਨਸ ਦਾ ਜਵਾਬ ਦਿੰਦੀ ਆ, ਉਹਨੂੰ ਇਹ ਲੱਗਦਾ ਕਿ ਉਹ ਮੇਰੇ ਵੱਲ ਹੋ ਗਏ, ਯੇ ਵੋ, ਬਿਕੋਜ਼ ਇਹ ਮੇਰੀ ਬੈਸਟ ਹੋਬੀ ਆ। ਮੈਂ ਤਾਂ ਜਵਾਬ ਦਿੰਦੀ ਹਾਂ ਕਿਉਂਕਿ ਮੈਨੂੰ ਲੋਕਾਂ ਦੇ ਓਪੀਨੀਅਨ ਜਾਣਨੇ। ਬਹੁਤ ਲੋਕ ਨੇ ਜਿਹੜੇ ਮੈਨੂੰ ਆਪਣੀ ਪਰਸਨਲ ਪ੍ਰੋਬਲਮਸ ਦੱਸਦੇ ਨੇ,
ਬਹੁਤ ਲੋਕ ਨੇ ਜਿਹੜੀ ਆਪਣੀਆਂ ਗੱਲਾਂ ਦੱਸਦੇ ਆ ਕਿ ਮੇਰੀ ਲਾਈਫ 'ਚ ਆ ਹੋ ਰਿਹਾ, ਕੋਈ ਦੱਸਦਾ ਹੈ ਕਿ ਮੈਨੂੰ ਤੁਹਾਡੀ ਆਹ ਗੱਲ ਪਸੰਦ ਹੈ, ਮੈਂ ਹਰ ਕਿਸੇ ਨੂੰ ਰਿਪਲਾਈ ਕਰਦੀ ਹਾਂ। ਇਹ ਮੇਰੀ ਬੈਸਟ ਹੋਬੀ ਆ, ਮੈਂ ਸਨੈਪਚੈਟ ਦੇ ਉੱਤੇ ਬਾਂਦਰਾਂ ਵਾਂਗੂ ਟੱਪਦੀ ਨਹੀਂ, ਮੇਰੀ ਇਹ ਹੋਬੀ ਆ ਕਿ ਮੈਂ ਐਕਚੁਅਲੀ ਲੋਕਾਂ ਨਾਲ ਕਨੈਕਟ ਕਰਦੀ ਹਾਂ। ਸੋ ਉਸ ਬੰਦੇ ਨੇ ਸਾਰੇ ਪੇਜਾਂ ਵਾਲਿਆਂ ਨੂੰ ਅਤੇ ਮੈਨੂੰ ਲਲਕਾਰਿਆ ਕਿ ਉਹਨੂੰ ਲੱਗਦਾ ਕਿ ਤੇਰਾ ਇੱਕ ਪੇਜ ਹੈ ਔਰ ਤੂੰ 2500 ਬੰਦਿਆਂ ਨਾਲ ਪੰਗਾ ਲੈ ਲਏਗਾ। ਸਿਰੇ ਵੀ ਤੁਸੀਂ ਚੜਾਇਆ ਉਹਨੂੰ। ਇੱਕ ਕੁੜੀ ਕੁੜੀ ਨੂੰ ਟਾਰਗੇਟ ਕਰਦੀ ਹੈ, ਫਿਰ ਕਿਉਂ ਰੋ ਰਹੀ ਹੈ, ਫਿਰ ਕਿਉਂ ਰੋ ਰਹੀ ਹੈ ਹੁਣ? ਮੈਂ ਨਹੀਂ ਰੋ ਰਹੀ, ਮੈਂ ਬਿਲਕੁਲ ਚਿੱਲ ਹਾਂ। ਸੋ ਜਿਹੜੇ ਲੋਕ ਕਹਿੰਦੇ ਨੇ ਕਿ ਤੁਸੀਂ ਆਪਣੀ ਪ੍ਰੋਬਲਮ ਘਰ ਸੋਲਵ ਕਰੋ, ਇਹਨਾਂ ਨੇ ਇੰਸਟਾਗ੍ਰਾਮ 'ਤੇ ਡਰਾਮਾ ਬਣਾਇਆ, ਜਿਨ੍ਹਾਂ ਨੇ ਇਹ ਡਰਾਮਾ ਬਣਾਇਆ ਨਾ, ਇਹਨਾਂ ਨੂੰ ਜਵਾਬ ਦੇਣਾ ਬਹੁਤ ਜ਼ਰੂਰੀ, ਬਿਕਾਜ਼ ਇਹ ਸਿਰ 'ਤੇ ਚੜ੍ਹੀ ਜਾਂਦੇ ਨੇ। ਕੋਈ ਆਰਟਿਸਟ ਸੁਣਦਾ, ਕੋਈ ਆਰਟਿਸਟ ਨਹੀਂ ਸੁਣਦਾ, ਮੈਂ ਨਹੀਂ ਸੁਣਦੀ। ਰਣਵੀਰ ਨਿੱਜਰ, ਇਟਸ ਅ ਸੈਡ ਵਰਡ, ਦ ਪ੍ਰੋਬਲਮ ਇਜ਼ ਕਿ ਕੁੜੀ ਕੁੜੀ ਨੂੰ ਟਾਰਗੇਟ ਕਰਦੀ, ਜੈਨੂਇਨਲੀ ਯੈਸ। ਇੱਕ 20 ਮੁੰਡੇ ਰਲ ਕੇ ਇੱਕ ਰੂਮ 'ਚ ਰਹਿ ਲੈਂਦੇ, ਬਟ ਦੋ ਸਕੀਆਂ ਭੈਣਾਂ ਨਹੀਂ ਇੱਕ ਰੂਮ 'ਚ ਰਹਿੰਦੀਆਂ, ਕਿਹੜੀ ਗੱਲੋਂ? ਜਿਹੜੀ ਚੀਜ਼ ਮੇਰੇ 'ਤੇ ਜਚਣੀ ਆ ਉਹ ਮੇਰੇ 'ਤੇ ਜਚਣੀ ਆ। ਇੱਥੇ ਇੰਨਾ ਜੈਲਸੀ ਫੈਕਟਰ ਚੱਲਦਾ ਆ ਕਿ ਮੇਕਅਪ ਆਰਟਿਸਟ, ਡਰੈਸ ਡਿਜ਼ਾਈਨਰ, ਮੈਨੂੰ ਕਿੰਨੇ ਜਾਣਿਆਂ ਨੇ ਮੇਰੇ ਮੂੰਹ 'ਤੇ ਮਨਾ ਕੀਤਾ ਕਿ ਨਹੀਂ, ਉਹ ਫਲਾਣੀ ਕੁੜੀ ਕਹਿ ਰਹੀ ਹੈ ਜੀ ਹਿਮਾਂਸ਼ੀ ਨੂੰ ਡਰੈਸ ਨਹੀਂ ਦੇਣੀ, ਉਹ ਫਲਾਣਾ ਮੇਕਅਪ ਆਰਟਿਸਟ ਆ ਕਹਿ ਰਿਹਾ ਜੀ ਕਿ ਉਹ ਕਹਿੰਦੀ ਹੈ ਕਿ ਤੂੰ ਸਿਰਫ ਮੇਰਾ ਕਰੇਗਾ। ਲਾਈਕ ਜੀ ਜੀ ਜਿਹਦੇ ਮੂੰਹ 'ਤੇ ਜਿਹੜੀ ਚੀਜ਼ ਜਚਣੀ ਹੈ, ਜਿਹਦੇ ਕੱਪੜੇ, ਜਿਹਨੂੰ ਜਿਹੜੇ ਜਚਣੇ ਆ, ਮੈਂ ਛੋਟੀਆਂ ਗੱਲਾਂ 'ਚ ਨਹੀਂ ਪੈਂਦੀ। ਮੈਂ ਆਪਣੀ ਟੀਮ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੈ ਵੀ ਤੁਸੀਂ ਮੇਰੇ ਨਾਲ ਦੱਬ ਕੇ ਨਹੀਂ ਰਹਿਣਾ, ਤੁਸੀਂ ਫਰੀਲੀ ਰਹੋ ਮੇਰੇ ਨਾਲ, ਫਰੀਲੀ ਤੁਸੀਂ ਥੋੜ੍ਹਾ ਥੋੜ੍ਹਾ ਜੋ ਦਿਲ ਕਰਦਾ। ਮੈਂ ਆਲਵੇਜ਼ ਕੰਸੋਲ ਕਰਦੀ ਹਾਂ ਉਹਨਾਂ ਨੂੰ, ਇਨਕਰੇਜ ਕਰਦੀ ਹਾਂ ਵੀ ਤੁਸੀਂ ਵਧੋ, ਤੁਸੀਂ ਸਿਰਫ ਮੇਰੇ ਤੱਕ ਨਹੀਂ ਹੈਗੇ। ਤੁਸੀਂ ਟੈਨਸ਼ਨ ਨਾ ਲਓ ਸਰ, ਟੈਨਸ਼ਨ ਮੈਂ ਵੈਸੇ ਵੀ ਨਹੀਂ ਲੈ ਰਹੀ, ਬਟ ਮੇਰੀ ਫੈਮਿਲੀ 'ਤੇ ਜਦੋਂ ਕੋਈ ਆਉਂਦਾ ਜਾਂ ਲੋਕਾਂ ਨੂੰ ਲੱਗਦਾ ਕਿ ਇੱਕ ਮਜ਼ਾਕ ਦੀ ਤਰ੍ਹਾਂ ਤੁਹਾਨੂੰ ਲੈਂਦੇ ਆ, ਠੀਕ ਆ, ਹਰੇਕ 'ਚ ਕੁਆਲਿਟੀ ਹੁੰਦੀ ਹੈ ਤੁਹਾਡੇ 'ਚ, ਜੇ ਕੋਈ ਕੁਆਲਿਟੀ ਹੈਗੀ ਠੀਕ ਹੈ ਫਾਈਨ, ਤੁਸੀਂ ਉਹ ਲੋਕਾਂ ਨੂੰ ਪ੍ਰੈਜੈਂਟ ਕਰੋ, ਤੁਸੀਂ ਉਹਦਾ ਖਾਓ, ਉਹਦਾ ਕਮਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਮੈਂ ਤੈਨੂੰ ਰੋਟੀ ਦੇ ਕੇ ਜਾਂਦੀ ਹਾਂ ਨਾ ਤੂੰ ਮੈਨੂੰ ਦੇ ਕੇ ਜਾਂਦੀ ਹੈ, ਸੋ ਮੈਂ ਆਪਣੇ ਘਰ ਖੁਸ਼ ਹਾਂ। ਪੱਕੇ ਕੈਨੇਡੀਅਨ ਕਹਿ ਰਹੇ ਆ ਇੰਸਟਾ ਹੁਣ ਗੈਂਗਲੈਂਡ, ਹਰ ਹਰ ਜਿਹੜਾ ਦੂਜਾ ਉੱਠਦਾ ਕੁਛ ਵੀ ਬੋਲੀ ਜਾ ਰਿਹਾ, ਕੋਈ ਕੋਈ ਮੀਡੀਆ ਕੋਲ ਜਾ ਕੇ ਬੋਲ ਰਿਹਾ, ਕੋਈ ਇੰਸਟਾ 'ਤੇ ਆ ਕੇ ਬੋਲ ਰਿਹਾ, ਕੋਈ ਸਨੈਪਚੈਟਾਂ 'ਤੇ ਆ ਕੇ ਬੋਲ ਰਿਹਾ। ਇਹ ਚੀਜ਼ਾਂ ਬਣੀਆਂ ਨੇ ਵੀ ਤੁਸੀਂ ਆਪਣੇ ਫੈਨਸ ਨੂੰ ਆਪਣੇ ਨਾਲ ਜੋੜੋ ਕਿ ਤੁਸੀਂ ਆਪਣੀ ਪਰਸਨਲ ਲਾਈਫ 'ਚ ਕੀ ਕਰਦੇ ਹੋ, ਕੀ ਤੁਹਾਡਾ ਖਾਣਾ ਪੀਣਾ, ਕੀ ਤੁਹਾਡੀ ਡੇਲੀ ਰੂਟੀਨ ਆ, ਕਿੱਦਾਂ ਦੇ ਤੁਸੀਂ ਇਨਸਾਨ ਹੋ, ਤੁਸੀਂ ਆਹ ਕੁਛ ਦਿਖਾ ਰਹੇ ਹੋ ਦੂਜਿਆਂ ਨੂੰ, ਐਂ ਤਾਂ ਕੋਈ ਵੀ ਘੱਟ ਨਹੀਂ ਹੋ ਸਕਦਾ ਕਿ ਉਹਦੀ ਪਹੁੰਚ ਜ਼ਿਆਦਾ ਹੋਵੇ, ਮੇਰੀ ਘੱਟ ਹੋਵੇ, ਬਟ ਤੁਸੀਂ ਇੱਦਾਂ ਕਿਸੇ ਨੂੰ ਡਿਸਟਰਬ ਕਰ ਰਹੇ ਹੋ, ਕਿਹੜੀ ਮੈਂਟਲੀ ਅਪਸੈਟ ਕੀਤਾ ਜਾਂ ਮੈਂਟਲੀ ਡਿਸਟਰਬ ਕੀਤਾ ਉਹਨੂੰ, ਮੈਂਟਲੀ ਕਿਹਨੇ ਕਿਹਨੂੰ ਕੀਤਾ ਉਹ ਦਿਖ ਹੀ ਰਿਹਾ ਸਭ ਨੂੰ। ਪਹਿਲੇ ਉਹਨੇ ਇੰਨਾ ਕੁਛ ਬੋਲਿਆ, ਮੈਂ ਮੈਂਟਲੀ ਮੈਂਟਲੀ ਡਿਸਟਰਬ ਹੋ ਕੇ ਸਟ੍ਰੈਸ ਲੈ ਕੇ ਮੈਂ ਬੋਲਿਆ। ਕ੍ਰਿਸ਼ਮਾ ਪ੍ਰੀਤੀ, ਬੇਬ ਯੂ ਆਰ ਓਨੈਸਟ ਐਂਡ ਪੀਪਲ ਨੀਡ ਟੂ ਗਰੋ ਅਪ। ਯੈਸ, ਇਹੀ ਆ ਨਾ, ਇਹਨਾਂ ਤੋਂ ਸਹੀ ਜਿਹੜੇ ਓਨੈਸਟ ਨੇ ਪਰਸਨ ਉਹ ਬਰਦਾਸ਼ਤ ਨਹੀਂ ਹੁੰਦੇ ਹੈਗੇ ਜੇ ਮੈਂ ਬੋਲਦੀ ਹਾਂ ਕੁਛ ਵੀ। ਓਕੇ, ਚਲੋ, ਥੈਂਕ ਯੂ, ਥੈਂਕ ਯੂ, ਮੈਨੂੰ
ਤੁਸੀਂ ਸਪੋਰਟ ਕੀਤਾ ਬਿਨਾਂ ਕਹੇ ਕੀਤਾ। ਅਤੇ ਸੋ ਇਹ ਹੈ ਪੂਰਾ ਲਾਈਵ, ਹੁਣ ਮੈਂ ਇਹ ਸੇਵ ਵੀ ਕਰ ਦੂੰਗੀ ਅਤੇ ਸਾਰਿਆਂ ਨੂੰ ਸਾਰਾ ਮੁੱਦਾ ਸਮਝ ਵੀ ਆਜੂਗਾ ਵੀ ਕਿਉਂ ਕਾਹਤੋਂ ਕਿੱਦਾਂ ਹੋਇਆ। ਦੈਟਸ ਇਟ।